टाइम लगता है ना असल में देखो जो खोल के हो रहा है दरवाजा खुलता है बंदा से 21 53,000 रुपये सब उनकी जगह तो प्रो आ गया 70,000 ऑनर में नहीं आया ये 52 से हैवी प्रोसेसर है। हैवी प्रोसेसर है इसका, A33 है, 5G है, अच्छा फ़ोन है, बनाया भी खूबसूरत है। नहीं ये तो आ रहे सारे ਇਹਦੇ ਚ ਬਲੈਕ ਤੇ ਪਰਪਲ ਦੋ ਕਲਰ ਦੋ ਸ਼ੇਡ ਨੇ ਦੋਵੇਂ ਪਿਆਰੇ 47,000 ਰੁਪਏ ਰੇਟ ਹੈ ਡਿਸਕਾਊਂਟ ਕਰਕੇ ਤੁਹਾਨੂੰ 45,000 ਵੀਵੋ ਦਾ ਲੈਣਾ ਉਹ ਵੀ 43,000 ਰੁਪਏ ਦਾ ਡਿਸਕਾਊਂਟ ਕਰਕੇ ਤੁਹਾਨੂੰ ਮਿਲ ਜਾਏਗਾ 39,000 ਰੁਪਏ 3500 ਦਾ ਉਹ 53 ਜੈਸ शीट लगा दो बैक में। ਉਧਰ ਮੌਕਾ ਕਰਦਾ ਆਪਾਂ ਅੱਜ ਰਾਤ ਦੀ ਸ਼ਾਮ ਆਪ ਸਜਦ ਨਹੀਂ ਇਹ ਬੱਚੇ ਕੀ ਬਣਾ ਨਾ ਗਿਆ ਹਾਂ ਐਸਾ ਦੀ ਕੈਪਸ਼ਨ ਨਹੀਂ ਹੈ ਨਾ ਮੇਰਾ ਕੋ ਬਸ ਇਹ ਬੱਚੇ ਕੀ ਨਹੀਂ ਕਲਰ ਜਿੰਨਾ ਗੱਲ ਕੀਤੀ ਇਹ ਵੀ ਬਲੂ ਤੇ ਬਲੈਕ ਪਹਿਲੇ ਬਿਲਕੁਲ ਤੇ ਹਾਂਜੀ ਕਸ਼ੀ ਦੀ ਉਹਦੇ ਨਾਲ ਨਿਸਬਤ ਹੈ ऐसे लगा स्नैप है अरे भाई नहीं पता था ਸੈਮਸੰਗ ਗਲੈਕਸੀ